अच्छा जी, अलमारी ना इतने कलर सुबह तो भाई कर रहे थे, तो इस करके ना उस बरामदे तो कढ़ के बाहर रखिया। तो ये ना यह देखो ये केड़ी चीज, हवा बहुत तेज आई। नहीं नहीं, हवा नहीं, वो जड़ा हवा नहीं घूमती जिन्हों बाम रोला कहने असि। हाँ जी, वो जड़ा ना इस तरह जमीन दे विच ना इस तरह चक्कर च हवा जड़ी है हो जाती है। वह तो अब्बा जी हमने कहते होंगे सी, साढ़े दस दिन सी दोपहर के टाइम आंदा ते भरियां जड़ियां ना जदों कणक वढ़दे सी, हाँ जी, जदों गंदम की कटाई करदे सी, कहंदे सी दवा दा बन लीए ना। हाँ, नहीं तो सारी कणक अगर वो बाम रोला एक बार वो खेत च वढ़ जावे ना, वो कम अज कम जिहड़ी आ उह दो चार एकड़ च उहो डक्के जिहड़े आ ना तीले होंदे खिलार दिंदा। हुण इह नुकसान हो गया, हुण सिर्फ सिर्फ इह लर काफी भैन पे कहते समान बुर्द करके आना सी, हो गया वा निकलता कि रोना निकलता वा। अगर पले खुले ना होंगे पले लगे होंगे ते फिर यह समझ लो भी शीशा शीशे टूटना सी, आओ ते बच भी तो गया ना। सिर्फ शीशा टूटना सी। हाँ, इहदे पले खुले आ ते ओ जिहड़ा ना ओ लग गया। केड़ा पत्ता सीगा? आ शीशा दिखाओ ना, नीचे सारा पिया। ए सारा जिहड़ा ना ए देखो, ए सब तो पहले आ शीशा चको, ए जिन्ना शीशा पिया ना देखो सारा, ए सारा शीशा चको। जाओ रेड ढक्कण वाली जिहड़ी ट्राली नी ਉਹਦੇ ਚ ਪਾ ਕੇ ਤੇ ਫਿਰ ਕਿਤੇ ਦੂਰ ਦੱਬ ਕੇ ਆਉਣਾ, ਕਿਉਂਕਿ ਕਿਸੇ ਘਰੋਂ ਜਾ ਕੇ ਬਾਹਰ ਸੁੱਟੋ ਕਿਸੇ ਹੋਰ ਦਾ ਨੁਕਸਾਨ ਹੋਵੇ, ਇਹ ਚੀਜ਼ ਠੀਕ ਨਹੀਂ ਹੈਗੀ। ਇਹਨੂੰ ਟੋਇਆ ਕੱਢ ਕੇ ਦੱਬ ਦੋ। ਜ਼ਿਆਨ ਇੱਧਰ ਨਾ ਹੀ, ਜ਼ਿਆਨ ਇੱਧਰ ਨਾ ਹੀ, ਸਾਡੀ ਤਾਂ ਸਾਰਾ ਨੁਕਸਾਨ ਹੋ ਗਿਆ। ਬਸ ਬਚਾਉਂਦੇ ਬਚਾਉਂਦੇ ਪੈਸਿਆਂ ਨੇ ਮੇਰੇ ਖਿਆਲ ਪਤਾ ਨਹੀਂ ਕਿੰਨੇ ਹੀ ਬਣੂਗੇ। ਚਲੋ ਠੀਕ ਹੋ ਗਿਆ, ਬਸ ਮੈਂ ਤਾਂ ਬਹੁਤ ਪਰੇਸ਼ਾਨ, ਮੇਰੀ ਤਾਂ ਨਾ ਨਸੀਬ ਸਿੱਧਾ ਨਹੀਂ ਹਲੇ ਸਤਾਰਾ ਹੋਇਆ ਮੇਰਾ। असि ना क्या भी ज्यान जेड़ा ना ज्यान ने सिट दी कुछ जी। इस वक्त असि आने अपने फर्नीचर की तरह, तो फर्नीचर चक के लिया अपने शहर चौक आजम तो इस रिपेयर करवा रहे हैं। इसकी जी टुच मुरम्मत जी होगी, रंग पॉलिश जरा ना असी करवा रहे हैं, लेकिन जिहड़ा असीं इस नूं रिपेयरिंग तां करवा रहे हैं, लेकिन उहदी वजह यह है कि असीं कहिंदे कि इहना थोड़ा जिहा नवां नवां लगन लग जावे, लेकिन पुरानी चीज़ पुरानी ही हुंदी है, चाहे जिन्ना मर्जी उहनूं ठीक करवा लो तो नज़र तो वह आँदी आँदी है। देखो मैं करीब तो दिखाया सी, इस दिन सारी शीट जिहड़ी आ पानी दी वजह तो ना बारिश का पानी पै के खराब हो गई है, तो बाकी खराब इस तरीके ना हुई है कि जिहड़ियां छत्तां उपर सी कच्चियां सी, वो छत्तां तो पानी जिहड़ा ना वो बारिश का जिहड़ा लीक हुंदा सी, ते इस करके सारा फर्नीचर जिहड़ा ना वो सारा भिज गया सी, इस वजह तो यह सारा फर्नीचर खराब हो गया सी। अब ये ये बेटा ये भी इकट्ठे करते हैं उठा के, अच्छा ये उठा के बाहर फेंकेंगे ना। अच्छा ये दोनों पल्ले टूट गए हैं, ये पल्ला भी टूट गया है और ये पल्ला भी टूट गया है, इसको भी वो भाई ठीक करेंगे। हैं, गिरा था? जी गिर गए थे,
ये अलमारी, वो जो बम रोला नहीं आता, वो जो हवा होती है उसने ये घेर दिया। आपको पता है वो जो जिस हवा में आप कहते हैं कि हम नट के कूद जाएं, वो बह के उसमें बढ़ जाएं, वो हवा जो गोल गोल घूमती है, जिसमें सारे बच्चे कहते हैं कि हमने इसमें जाना है, वो हवा ने इसको जो है ना, मैं और भाई जो है ना, बड़ी मुश्किल से हमने इनको उठा के ना, बड़ी मुश्किल से यहाँ रखा है, लेकिन उस हवा ने जो घेर दिया। अच्छा, ये वाला मैं सामान लेके आया हूँ, ठीक है। ये जो इस्त्री टेबल पे हम लगाएंगे, ठीक है, तो इस्त्री टेबल के ऊपर, और ये लॉक और ये पत्री के साथ हम वो वेल्ड करेंगे, और ये इसको गोला लगाएंगे। ये वाला आजकल इसका रिवाज है जी। बिस्मिल्लाहिर्रहमानिर्रहीम, अस्सलाम वालेकुम जी। व्यूअर्स कैसे हैं? तो सब व्यूअर्स खैरियत से होंगे, लेकिन हम बहुत परेशान हैं क्योंकि हमारा बहुत ज़्यादा नुकसान हो गया आज। तो ये सारा सामान जो हम दिखा रहे हैं, तो बस नुकसान की वीडियो बनाई है, तो प्लीज़ हमें ज़्यादा से ज़्यादा सपोर्ट करना। तो चलें जी, व्लॉग बना रहे हैं, ज़रूर देखिएगा। तुसी कहने हो कि इसकी रिपेयरिंग कर दी है, रिपेयरिंग खड़नी कोई नहीं हैगी। हैं, अच्छा खड़ जाएगी। चलो, अच्छा तू कहना खड़ जाएगी तो फिर मान लेने, पर मेरा दिल मुतमैन नहीं। अच्छा जी, ये पौधे जो है ना, ये माशाल्लाह इनको हम हर रोज़ पानी देते हैं, और ये देखें गुलाब खिले हुए हैं जी। आज रोटी खा लो, ज्यान आ जाओ। पापा ये स्टेडियम में लग गया है, कहता मैं स्टेडियम ही रहना, मैं घर नहीं जाना। कौन ए इन्हें तो अच्छा। नहीं आता हो के तैयार करके ले गया। अच्छा, ये बहुत गंदे कपड़े थे। ज्यान आ जाओ, आ जाओ बेटा, आ जाओ आ जाओ। माशाल्लाह जी, माशाल्लाह। अजय जी आज नट पज के कॉलेज बस ना पकौड़े भी नहीं बना सके, क्योंकि असं समान रख रहे, एक परेशानी जी बन गई, साड़ी जी अलमारी टुट गई, तो बस मैं फिर कल ना दवा दवा बेसन दही खोर के तुड़का बन गया, बिच पाता कढ़ी बनाई है, तो रोटियां बनाई, तो बस मैं कहा जिदने गुजारा करेंगे सारे जने। वाह भाई वाह, टू टू पर्स, दो दो पर्स, ये किसने दिए हैं? छोटे वाला आप खुद लेने, छोटे वाला पसंद आओ, मैं आपको छोटे वाला दूं। रैम कितने पैसे हैं एक पर्स में? पैसे नहीं है, हैं? ये वाला आप ले लेना, इधर दिखाना मुझे एक बार, ये वाला उतारना, ये वाला उतारना, ये छोटा सा आप ले ले, यहाँ से पकड़ो, यहाँ से ऐसे इसके हाथ में डाले ऐसे, के बाबा कैसे लग रही हूँ, सीधा नहीं पाया पुठा पाता, दोनों पास एक जाइए पाबा, बाबा कैसे लग रही हूँ, और भाई एक ना नहीं रज आता, ले आओ फिर। अच्छा जी, एक परसन मुंडे नु रज नहीं आता, लो जी भी पैसे देना, मैंने जीजी लेनी और पैसे देना थोड़े दिए, ये भी डाल दे इसके। ना बेटा, ये लो, छोटा जा बच्चा, इतना वजन तुसी पा देता, ये ला दिया, ये ला दियो, ये नहीं इन्हें पसंद आया, पूरे दे भाई, सारे दे तुसी रखिए, सारे ला दे साडे पास। अच्छा जी, ऐसा रूम दी जड़ा सी चार थोड़ी सेटिंग चेंज कीती आ, इधर च भी क्लिप पाने हैं, तकरीबन ये तक साडे सारे पड़पड़ावे ने ज्यादा से ज्यादा वाच करनिया देखनिया, सुनहरा व्लॉग देखना छड़ना नहीं, ਉਹਦੇ ਸਬਸਕ੍ਰਾਈਬਰ ਪੂਰੇ ਨਹੀਂ ਹੋਏ, ਵਾਚ ਟਾਈਮ ਪੂਰਾ ਡੇਲੀ 100 ਘੰਟਾ ਐਡ ਹੁੰਦਾ, ਮੈਂ ਕਹਿੰਦੀ ਕਿ ਮੇਰਾ 500 ਘੰਟਾ ਐਡ ਹੋਵੇ, ਅਤੇ ਈਦ ਤੱਕ ਮੇਰਾ ਚੈਨਲ ਮੋਨੀਟਾਈਜ਼ ਹੋ ਜਾਵੇ, ਮੇਰੇ ਭੈਣ ਭਰਾਵਾਂ ਦੀ ਸਪੋਰਟ ਨਾਲ ਹੁੰਦਾ ਵਾ, ਜਲਦੀ ਜਲਦੀ ਕਰੋ, ਸੁਨਹਿਰਾ ਵਲੋਗ 'ਤੇ ਜਾਓ ਅਤੇ ਉਹਨੂੰ ਸਬਸਕ੍ਰਾਈਬ ਕਰੋ ਅਤੇ ਵਾਚ ਫੁੱਲ ਫੁੱਲ ਵੀਡੀਓ ਕਰੋ। ਅਤੇ ਠੀਕ ਹੋ ਗਿਆ, ਮੁੰਡੇ ਨੇ ਪਰਸ ਪਾਏ ਸੀ, ਉਹ ਵੀ ਦਿਖਾ ਦਿੱਤੇ ਆ, ਅਤੇ ਹੁਣ ਚਲੋ ਆ ਜਾਓ, ਔਰ ਹੁਣ ਜੀ ਆ ਪਕੜੇ, ਜੀ ਵਾਲੇ ਪਕੜੇ, ਆ ਜਾਓ ਜੀ, ਸੁਣੋ ਲਾਈਟ ਤਾਂ ਆਨ ਕਰੋ, ਅੱਜ ਤੇ ਨਾ ਅਗਨ ਐ ਮਾਰ ਤੇ ਚੜ ਪਈ ਹੈ। ਅੱਛਾ, ਉਹ ਸਰਾਣੇ ਕਿਤਾਬਾਂ ਸੈੱਟ ਸਹੀ ਤੇ ਬੈਗ
ਨਾਲ ਟਾਈਮਰ ਦੇ ਆਪਣੇ ਕੰਮ ਕਰੇ ਸਹੀ ਐ ਲੈ ਬੇਟੀ ਦੀ ਚਾਰ ਪਾਈ ਹੈ ਤੇ ਮੇਰੀ ਇੱਥੇ ਆ ਜਾਏਗੀ ਜੀ ਹਾਂਜੀ ਤੇ ਆਪਣਾ ਐ ਰੂਮ ਚ ਬੱਚਾ ਮਾਰਨੇ ਜੀ ਆ ਕੰਬਲ ਵੀ ਉਹਨੇ ਨਵਾਂ ਆਪਣੇ ਵਾਸਤੇ ਰੱਖਿਆ ਜਿਹੜਾ ਥੋੜਾ ਕੋ ਪਹਿਲੇ ਦਾ ਲੱਗੇ ਉਹ ਨੂੰ ਦੇਤਾ ਵਾ ਮਾਰ ਬਹੁਤ ਚਲਾਕ ਮਾਰ ਇੰਨਾ ਤੇਜ਼ ਆ ਨਾ ਅੱਛਾ ਜੀ ਐ ਰੂਮ ਥੋੜੇ ਐ ਐਸ ਨਾਲ ਕਰਵਾ ਰੂਮ ਦੀ ਨਜ਼ਰ ਆ ਵਿੰਡੋ ਕੋਲ ਅੱਗੇ ਬਹੁਤ ਠੰਡਾ ਵਾ ਰੂਮ ਅੱਛਾ ਚਲੋ ਮੈਂ ਜੇ ਘੱਟ ਚਲਾਣਗੇ ਤੇ ਬਿਮਾਰ ਨਹੀਂ ਹੋਣਗੇ ਸਹੀ ਮੇਰਾ ਖਿਆਲ ਆ ਰੂਮ ਸਾਹਿਬ ਤੋਂ ਰਿਜ਼ਲਟ ਨਹੀਂ ਆ ਰਿਹਾ ਉਸ ਸਾਹਿਬ ਤੇ ਤੁਸੀਂ ਜਾਓ ਇੱਧਰੋਂ ਆਏਗਾ ਕਿਉਂਕਿ ਲੈਟ ਨੂੰ ਜਦੋਂ ਸਿੱਧਾ ਕੈਮਰਾ ਮਾਰਨਾ ਰਿਜ਼ਲਟ ਨਹੀਂ ਆਉਂਦਾ ਤੇ ਸਿਰਫ ਸਾਡੀ ਆ ਚਾਰ ਪਾਈ ਤੇ ਚੱਕਣ ਵਾਲੀ ਰਹਿ ਗਈ ਜਿੱਥੇ ਕੱਪੜੇ ਲੱਟ ਗਏ ਸਾਡੀ ਸੇਫ ਦਾ ਥੋੜ੍ਹਾ ਜਿਹਾ ਕੰਮ ਰਹਿੰਦਾ ਵਾ ਤੇ ਉਹ ਕਰਵਾ ਕੇ ਤੇ ਇਹ ਵੀ ਤਾਰ ਕੇ ਉੱਥੇ ਟੰਗ ਦੇਣੇ ਆ ਤੇ ਜਿਹੜੇ ਬਾਕੀ ਦੋ ਪੰਡਾ ਵੱਜੀਆਂ ਪਈਆਂ ਵੀ ਪ੍ਰੈਸ ਕਰ ਕਰਕੇ ਹੋਰ ਹੈਂਗਰ ਲਿਆ ਕੇ ਉਹ ਸੇਫ ਭਰ ਦੇਣੇ ਜੀ ਤੇ ਜਿਹੜਾ ਕੋਈ ਵਾਧੂ ਘੱਟੂ ਕੱਪੜੇ ਹੋਏ ਉਹ ਉਹਦੇ ਜਿਹੜਾ ਸਟੈਰ ਬਣਾਇਆ ਉੱਥੇ ਟੰਗ ਲਿਆ ਕਰਨੇ ਜਿਹੜੇ ਅੱਧਾਂ ਦੀਆਂ ਨਵੀਆਂ ਫਰਾਕ ਉਹ ਵੀ ਲਾ ਕੇ ਸੇਫ 'ਚ ਟੰਗ ਦੇਣੀ ਕੋਈ ਚੂਹੀ ਚਾਹੀਦਾ ਟੁੱਕ ਜਾਵੇ ਫਿਰ ਮੈਂ ਤੁਹਾਨੂੰ ਪਤਾ ਹੀ ਹੈ ਫਿਰ ਇੰਨੀ ਮੁਸ਼ਕਲ ਸਿਲਾਈ ਹੁੰਦੀ ਇੰਨੀ ਮੁਸ਼ਕਲ ਲੈ ਜਾਂਦੇ ਆ ਤੇ ਫਿਰ ਆਹ ਵਿੰਡੋ 'ਚ ਜਿਹੜਾ ਸਮਾਨ ਆ ਸਾਡਾ ਡਰੈਸਿੰਗ ਠੀਕ ਹੋ ਜਾਣਾ ਆਹ ਲੋਸ਼ਨ ਲੂਸ਼ਨ ਜੇ ਅਸੀਂ ਸਾਰੇ ਚੱਕ ਚੁੱਕ ਕੇ ਰੱਖ ਲੈਣਾ ਇਹ ਵਿੰਡੋ ਅਸੀਂ ਰੇਡੀ ਕਰ ਦੇਣੀ ਆ ਇਹ ਤੱਕ ਮੁਕੰਮਲ ਘਰ ਦਾ ਹੋਮ ਟੂਰ ਦਾ ਵਲੋਗ ਆਏਗਾ ਤੇ ਜਦੋਂ ਸਾਰੀ ਸੈਟਿੰਗਾਂ ਹੋ ਗਈਆਂ ਸਾਰੀ ਸਫਾਈ ਹੋ ਗਈ ਫਿਰ ਇਨਸ਼ਾਅੱਲਾ ਆਪਣੇ ਘਰ ਭਰਾਵਾਂ ਨਾਲ ਸ਼ੇਅਰ ਕਰਾਂਗੇ ਤੇ ਅੱਜ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਮੈਂ ਬਹੁਤ ਪਰੇਸ਼ਾਨ ਰੋਟੀ ਰੁਕੀ ਵੀ ਨਹੀਂ ਨਾਲ ਵੀ ਪਈ ਕਿ ਮੇਰਾ 50,000 ਦਿਲ ਮਰ ਗਿਆ ਨਹੀਂ ਕਿਰਕੇ ਟੁੱਟ ਕੇ ਚੱਕਣਾ ਚੂਰ ਹੋਈ ਪਈ ਆ ਤੇ ਉਹ ਪਤਾ ਨਹੀਂ ਕਿਸੇ ਦੀ ਨਜ਼ਰ ਹੀ ਇੰਨੀ ਸਖਤ ਸੀ ਜਿਹੜੀ ਲੱਗ ਗਈ ਤੇ ਪਤਾ ਨਹੀਂ ਕਿ ਅਸੀਂ ਤਾਂ ਕਦੇ ਕਿਸੇ ਦਾ ਕੁਛ ਵੀ ਨਹੀਂ ਨਾ ਕਦੇ ਕਿਸੇ ਨੂੰ ਕੋਈ ਗੱਲ ਕੀਤੀ ਹੈ ਤੇ ਨਾ ਅਸੀਂ ਕਦੇ ਕਿਸੇ ਦਾ ਕੋਈ ਨੁਕਸਾਨ ਕੀਤਾ ਠੀਕ ਹੈ ਨਾ ਤੇ ਸਾਡੇ ਵਾਸਤੇ ਪਤਾ ਨਹੀਂ ਕਿਉਂ ਇੰਨੀ ਜਿਹੜੀ ਹੈ ਨਾ ਉਹ ਸਖਤ ਨਜ਼ਰ ਲੱਗੀ ਆ ਕਿ ਨੁਕਸਾਨ ਹੋ ਗਿਆ ਹਾਂਜੀ ਟੋਪੀ ਜੇ ਰੱਖਾ ਸੰਭਾਲ ਕੇ ਕਿਹੜਾ ਲੈਣ ਆਈ ਹੈ ਚਲੋ ਠੀਕ ਹੋ ਗਿਆ ਜੀ ਤਾਂ ਤੁਸੀਂ ਉਹ ਤਾਂ ਬੰਦ ਕਰੋ ਇਹ ਡੋਰ ਤਾਂ ਬੰਦ ਕਰੋ ਆ ਕੇ ਇਹਦਾ ਮੈਂ ਕਿ ਡੋਰ ਤਾਂ ਆ ਕੇ ਬੰਦ ਕਰੋ ਖੁੱਲ੍ਹਾ ਕਿਉਂ ਛੋੜਿਆ ਹੋਇਆ ਉੱਥੇ ਰੱਖਣੇ ਦੀ ਸਮਾਨ ਅੱਛਾ ਸਮਾਨ ਰੱਖਣ ਲੱਗੇ ਕੰਮ ਸੈਟਿੰਗ ਦਿਖਾਓ ਦਿਖਾਓ ਤਾਂ ਅੱਛਾ ਜੀ ਇਹ ਸਾਰੇ ਉਸ ਸਾਈਡ ਤੇ ਨਿੱਕਰ ਚ ਚਾਚੂ ਜੀ ਦੇ ਕੱਪੜੇ ਲਗਾਤੇ ਆ ਤੇ ਕੁਛ ਚਾਚੂ ਜੀ ਦੇ ਲਗਾ ਦਿੱਤੇ ਆ ਅੱਛਾ ਹਾਂਜੀ ਤੇ ਇਸ ਸਾਈਡ ਤੇ ਮੇਰੇ ਲੱਗ ਗਏ ਆ ਆਹ ਤੁਹਾਡੇ ਲੱਗ ਗਏ ਆ ਤੇ ਇਸ ਜਗ੍ਹਾ ਤੇ ਉਹ ਇੱਕ ਚੀਜ਼ ਰੱਖ ਦਿੱਤੀ ਆ ਸਹੀ ਹਾਂਜੀ ਇਹ ਵੀ ਮਤਲਬ ਅਮਾਨਤ ਹੀ ਆ ਜੀ ਇਹ ਚਾਚੂ ਜੀ ਦੀ ਕੈਪ ਜੀ ਸੰਭਾਲ ਕੇ ਰੱਖੀ ਆ ਚਾਚੂ ਜੀ ਦਾ ਟਾਵਲ ਵੀ ਮੈਂ ਸੰਭਾਲ ਕੇ ਰੱਖਿਆ ਹੋਇਆ ਆਹ ਜਿਹੜੇ ਹੁਣ ਇੰਨੇ ਪਰਸਦਨ ਮੈਨੂੰ ਦੇ ਗਈ ਹੁਣ ਮੈਂ ਇਹ ਇਹਦੇ ਵਿੱਚ ਰੱਖਣੇ ਆ ਕਿੱਥੇ ਕਿੱਥੇ ਰੱਖੀ ਜਾ ਉੱਪਰ ਹੀ ਰੱਖ ਦਿਓ ਉੱਪਰ ਰੱਖ ਦਿਓ ਅੱਛਾ ਵੀ ਫਰਸ਼ ਅੱਜ ਕੱਲ੍ਹ ਬੜਾ ਠੰਡਾ ਲੱਗਦਾ ਸਹੀ ਲੱਗਦਾ ਹੁਣ ਮੈਨੂੰ ਲੀਜ਼ਰ ਦੀ ਜੁੱਤੀ ਲਿਆਉਣੀ ਪੈਣੀ ਆ ਲੈ ਲੈਣ ਸਰਦੀਆਂ ਪੈਂਦੀਆਂ ਗਰਮੀਆਂ ਬਹੁਤ ਜ਼ਿਆਦਾ ਨਿਕਲਦੀ ਆ ਗਰਮੀਆਂ 'ਚ ਨਹੀਂ ਲੈ ਜਾਂਦੀ ਅੱਛਾ ਜੀ ਇਹਨਾਂ ਪਰਸਾਂ ਦੇ ਵਿੱਚ ਕੁਛ ਨਹੀਂ ਆ ਖਾਲੀ ਆ ਵੈਸੇ ਅਸੀਂ ਰੱਖੇ ਹੋਏ ਸਜਾਵਟ ਦੀ ਤੌਰ 'ਤੇ ਆਹ ਮੈਂ ਲਿਆ ਸੀ ਹਰੂਨ ਦੀ ਸ਼ਾਦੀ 'ਤੇ ਲਿਆ ਸੀ ਹਾਂਜੀ ਤੇ ਤਕਰੀਬਨ ਇਹਨੂੰ ਵੀ 4-5 ਸਾਲ ਹੋ ਗਏ ਆ ਤੇ ਇੱਥੇ ਰੱਖ ਦੇਣੇ ਆ ਜਦੋਂ ਕਿਤੇ ਆਉਣਾ ਜਾਣਾ ਪੈਂਦਾ ਬੰਦਾ ਤੇ ਇਹ ਸਾਰੇ ਅੱਧਨ ਦੇ ਨੇ ਅੱਧਨ ਦੇ ਤੋਂ ਇੱਥੇ ਕਿਤੇ ਨੁੱਕਰ ਜੀ ਜੀ ਤੁਹਾਨੂੰ ਲੈਣੇ ਉਰਲੀ ਸਾਈਡ ਜਿਹੜੀ ਫਰੰਟ ਫਰੰਟ ਜਿਹੜਾ ਨਾ ਇਹਦਾ ਤਕਰੀਬਨ ਖਾਲੀ ਆ ਇਸ ਤਰ੍ਹਾਂ ਨਹੀਂ ਸੀ ਹੋਣੀ ਚਾਹੀਦੀ ਜਿਹੜੀ ਹੈ ਨਾ ਆਹ ਚੀਜ਼ ਜਿਹੜੀ ਹੈ ਨਾ ਇਹਦੀ ਇੰਨੀ ਜਗ੍ਹਾ ਖਾਲੀ ਆ ਤੁਸੀਂ ਕੀ ਕਹਿੰਦੇ ਹੋ ਖੋਲੋ ਤਾਂ ਸਾਰਾ ਸਮਾਨ ਬਾਹਰ ਡਿੱਗ ਪਵੇ ਇਸ ਤਰ੍ਹਾਂ ਹੀ ਹੁੰਦਾ ਅੱਛਾ ਇਹ ਚਲੋ ਮੈਂ ਬਰਸ ਰੱਖ ਲੈਂਦੇ ਚਲੋ ਰੱਖ ਦੇ ਹਾਂ ਬਾਹਰ ਜਿਹੜੀਆਂ ਚੀਜ਼ਾਂ ਰੂਦੀਆਂ ਪਈਆਂ ਨਾ ਉਹ ਸਾਰੀਆਂ ਸੰਭਾਲੀਆਂ ਜਾਣੀਆਂ ਸੇਫ ਨੇ ਵੀ ਬਹੁਤ ਸਾਰਾ ਸਮਾਨ ਕੁੰਜ ਲੈਣਾ ਇਹ ਦੇਖ ਨਾ ਇਹ ਦੇਖ ਇਹ ਸੇਫ ਨੇ ਵੀ ਇਹ ਖਾਨੇ ਖਾਲੀ ਹੈ ਸਾਰੇ ਇਹ ਰੈਕ ਸਭ ਹਾਂਜੀ ਇਹ ਸਾਰੀ 1-2-3-4-5 ਖਾਨੇ ਆ ਤੇ ਇਹ ਆਪਣਾ ਨੂੰ ਕੀ ਕਹਿੰਦੇ ਜਿੰਨਾ ਆਹ ਬਿਸਤਰੇ ਵਾਲੀ ਸੇਫ ਸਮਾਨ ਕੁੰਜਦੀ ਹੈ ਨਾ ਪਿੱਛੇ ਉਹ ਕੇ ਤੇ ਇਹ ਅਸੀਂ ਕਹਿੰਦੇ ਸਰ ਕਦੀ ਨਹੀਂ ਉਹਦੇ 'ਚ ਕੁਛ ਨਹੀਂ ਆਉਂਦਾ ਜੇ ਉਹ ਪੇਟੀਆਂ ਜ਼ਿਆਦਾ ਤਾਂ ਕੋਈ ਨਹੀਂ ਪੇਟੀਆਂ ਨਾਲ ਬਿਸਤਰੇ ਵਾਲੀ ਸੇਫ ਬਿਹਤਰ ਆ ਜੀ ਅੱਛਾ ਜੀ ਇਹ ਪਰਸ ਜਿਹੜਾ ਨਾ ਇਹ ਮੈਨੂੰ ਬੜਾ ਪਸੰਦ ਆਇਆ ਵਾ ਇਹ ਜਦੋਂ ਮੈਂ ਬਾਜ਼ਾਰ ਜਾਵਾਂ ਨਾ ਹੁਣ ਮੇਰੇ ਵਿੱਚ ਆਪਣਾ ਬਟੂਆ ਵੀ ਪਾ ਲੈਂਦੀ ਹਾਂ ਮੋਬਾਈਲ ਵੀ ਭਾਵੇਂ 2-3 ਪਾ ਲਾਂ ਤੇ ਬਾਜ਼ੂ 'ਚ ਪਾਉਂਦੀ ਹਾਂ ਉਵੇਂ ਬਟੂਆ ਤੇ ਮੋਬਾਈਲ ਪਕੜ ਕੇ ਡਰ ਹੀ ਰਹਿੰਦਾ ਵੀ ਕਿਹੜੇ ਟਾਈਮ ਕੋਈ 100 ਤੁਰੇ ਫਿਰਦੇ ਹੁੰਦੇ ਆ ਬਾਜ਼ਾਰਾਂ ਦੇ ਵਿੱਚ ਐਵੇਂ ਦੇ ਇਹ ਮੈਂ ਸਪੈਸ਼ਲ ਇਸ ਵਾਸਤੇ ਰੱਖਿਆ ਹੋਇਆ ਫਿਰ ਇੱਥੇ ਰੱਖਣ ਲੱਗੀ ਆ ਫਿਰ ਕਿਸੇ ਚੀਜ਼ 'ਤੇ ਚੜ੍ਹ ਕੇ ਨਾ ਉਹ ਪਿੱਛੇ ਉੱਤੇ ਰੱਖਾਂਗੀ ਆਹ ਤਾਂ ਨਹੀਂ ਗੱਲ ਨਹੀਂ ਲੈ ਲਓਗੀ ਕਿਸ ਸੂਟ ਕੇ ਸਾਰ ਸੂਟ ਸਾਰਾ ਕਾਲਾ ਹੀ ਆ ਕਾਲਾ ਨਾਲੇ ਹਰ ਸੂਟ ਨਾਲ ਚੱਲਦਾ ਵਾ ਰੈੱਡ ਵੀ ਆ ਰੈੱਡ ਵੀ ਆ ਕਾਲਾ ਵੀ ਆ
तो कोई बात नहीं, मुझे तो पर्स को हो जाए 20 साल, मुझे तो कोई फर्क नहीं पड़ा। नहीं आप बताया था।